ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਜਿਹੜਾ ਵਲੌਗ ਆ ਇਹ ਮੈਂ ਕਾਫੀ ਟਾਈਮ ਪਹਿਲਾਂ ਦਾ ਬਣਾਇਆ ਹੋਇਆ, ਯਾਨੀ ਕਿ ਸ਼ੂਟ ਬਹੁਤ ਟਾਈਮ ਪਹਿਲਾਂ ਕਰਿਆ ਸੀਗਾ। ਤੇ ਇਹ ਵਲੌਗ ਹੈ ਜਿਹੜਾ ਇਹ ਬਿਲਕੁਲ ਸਾਇਲੈਂਟ ਵਲੌਗ ਹੋਊਗਾ। ਇਹਦੇ ਵਿੱਚ ਮੈਂ ਕੁਛ ਨਹੀਂ ਬੋਲਣਾ, ਕਿਉਂਕਿ ਬੋਲਣ ਨੂੰ ਹੈਗਾ ਤਾਂ ਬਹੁਤ ਕੁਛ ਆ, ਪਰ ਉਹ ਥੋੜੀ ਹੋ ਜੂਗੀ ਨਾ ਫਾਰਮੈਲਿਟੀ। ਕਰ ਲਓ ਜੋ ਕੁਛ ਮਰਜ਼ੀ ਕਰ ਲਓ, ਬਸ ਇਹਦੇ ਵਿੱਚ ਇਕੱਲੇ ਵਿਜ਼ੂਅਲਸ ਨੇ, ਦੇਖ ਸਕਦੇ ਹੋ। ਬਾਕੀ ਬਾਅਦ ਚੋਂ ਗੱਲ ਕਰਦੇ ਹਾਂ, ਤੁਸੀਂ ਪਹਿਲਾਂ ਵਲੌਗ ਦੇਖੋ ਪੂਰਾ।
ਦਿਖਾਈਆ ਕੋਈ ਕੁਛ ਇਸ ਪ੍ਰਕਾਰ ਦੀ ਇਹ ਵੀਡੀਓ ਨਾ ਵੀਡੀਓ ਲਾ ਲਓ ਵਿਊ ਲਾ ਲਓ ਮੰਦਭਾਗੀ ਘਟਨਾ ਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿੰਨਾ ਟਾਈਮ ਹੋ ਗਿਆ ਉਦੋਂ ਦੀ ਸ਼ੂਟ ਕਰੀ ਹੋਈ ਹੈ ਇਹ ਰੋਜ਼ ਮੇਰੇ ਮਾਈਂਡ ਦੇ ਵਿੱਚ ਇਹ ਗੱਲ ਆਉਂਦੀ ਸੀ ਵੀ ਅਪਲੋਡ ਕਰਾਂਗੇ ਕਿਉਂਕਿ ਮੋਬਾਈਲ ਦੇ ਵਿੱਚੋਂ ਕਿਤੇ ਨਾ ਕਿਤੇ ਕੋਈ ਨਾ ਕੋਈ ਚੀਜ਼ ਸਕਿਪ ਹੋ ਜਾਂਦੀ ਆ ਤਾਂ ਕਰਕੇ ਹੁਣ ਜਿਹੜੀ YouTube ਆ ਇੱਕ ਪ੍ਰਕਾਰ ਦੀ ਹਿਸਟਰੀ ਆ ਇਸ ਦੇ ਟਾਈਮ ਦੀ ਹਿਸਟਰੀ ਹੈ ਜਿਹੜਾ ਕੁਛ ਇਹਦੇ ਤੇ ਅਪਲੋਡ ਕਰਾਂਗੇ ਹਮੇਸ਼ਾ ਲਈ ਰਹੂਗਾ ਤਾਂ ਕਰਕੇ ਹੁਣ ਜਿਹੜੀ ਮੈਂ ਜਿੰਨੇ ਵੀ ਵਲੌਗ ਬਣਾ ਰਿਹਾ ਉਹ ਮੇਰੀ ਆਪਣੀ ਲਾਈਫ ਹਿਸਟਰੀ ਜੋ ਵੀ ਆ ਨਾ ਉਹਦੇ ਵਿੱਚ ਇਹ ਪਲ ਵੀ ਸ਼ਾਮਲ ਰਹਿਣਗੇ ਹਮੇਸ਼ਾ ਆਉਣ ਵਾਲੇ ਟਾਈਮ 'ਚ ਵੀ ਲੋਕ ਦੇਖਣਗੇ ਜਿਵੇਂ ਵੀ ਲਾ ਲਓ ਨਾ ਤਾਂ ਕਰਕੇ ਮੈਂ ਇਹ ਅੱਜ ਦਾ ਵਲੌਗ ਥੋੜ੍ਹਾ ਜਿਹਾ ਵਲੌਗ ਤਾਂ ਕੀ ਕਹਿਣਾ ਇਹਨੂੰ ਬਸ ਇਹ ਬਣਾਇਆ ਮੇਰੇ ਕੋਲ ਕੋਈ ਅੱਖਰ ਨਹੀਂ ਹੈਗੇ ਬਿਆਨ ਕਰਨ ਲਈ ਬੋਲਣ ਨੂੰ ਮੈਂ ਵੀ ਬਹੁਤ ਕੁਝ ਬੋਲ ਸਕਦਾ ਸੀਗਾ ਨਾ ਸਿੰਪਥੀ ਜੀ ਲੈ ਸਕਦਾ ਸੀ ਜਾਂ ਕੁਛ ਵੀ ਪਰ ਇਹ ਚੀਜ਼ ਐਵੇਂ ਦੀ ਆਪਾਂ ਕੁਛ ਨਹੀਂ ਕਹਿ ਸਕਦੇ ਬਹੁਤ ਮੰਦਭਾਗੀ ਘਟਨਾ ਸੀਗੀ ਇਹ ਲੋਕ ਪਹਿਲਾਂ ਜਦੋਂ ਬੰਦਾ ਜਿਉਂਦਾ ਸੀਗਾ ਉਦੋਂ ਕਰੀ ਗਏ ਇਹੀ ਜੀ ਗੈਂਗਸਟਰ ਆ ਇਹਦੇ ਗੀਤ ਇਹ ਜਿਹੇ ਨੇ ਇਹ ਲੜਾਈਆਂ ਵਾਲੇ ਗੀਤ ਲਗਾਉਂਦਾ ਜੇ ਉਹ ਹੁਣ ਹੈ ਨੀਗਾ ਅੱਜ ਕੱਲ੍ਹ ਜਿਹੜੇ ਨਿਊਜ਼ ਚੈਨਲ ਨੇ ਉਹ ਵੀ TRP ਲਈ ਹਨਾ ਤੁਹਾਨੂੰ ਪਤਾ ਹੀ ਆ ਕੀ ਕੁਝ ਚੱਲ ਰਿਹਾ ਤਾਂ ਹੀ ਕਹਿੰਦੇ ਨੇ ਆਰੀ ਦੇ ਇੱਕ ਪਾਸੇ ਦਿੰਦੇ ਹੁੰਦੇ ਨੇ ਜਹਾਨ ਦੇ ਦੋ ਪਾਸੇ ਦਿੰਦੇ ਨੇ ਮਰੇ ਤੋਂ ਕਹਿਣ ਲੱਗ ਜਾਂਦੇ ਨੇ ਬਾਈ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ ਨਾ ਮਰੇ ਤੋਂ ਕੀ ਕਰਨਾ ਕੀ ਨਹੀਂ ਲੱਗਦਾ ਆਪਦੀ ਲਾਈਫ ਜਿਉ ਇੰਜੋਏ ਕਰ ਗਿਆ ਵਧੀਆ ਤੇ ਹੁਣ ਕੋਈ ਉਹਨੂੰ ਚੰਗਾ ਕਹੇ ਮਾੜਾ ਕਹੇ ਜਿੰਨਾ ਟਾਈਮ ਜਿਉਂਦਾ ਸੀਗਾ ਸਾਰੇ ਜਾਣੇ ਮਿਹਣੇ ਦਿੰਦੇ ਸੀਗੇ ਤੂੰ ਆਏ ਆ ਫਲਾਣਾ ਧਮਕਾਣਾ ਹਨਾ ਸਾਰਿਆਂ ਨੂੰ ਪਤਾ ਕੀ ਕੁਛ ਹੋਇਆ ਕੀ ਕੁਛ ਨਹੀਂ ਜ਼ਿਆਦਾ ਬੋਲਣ ਦੀ ਮੈਨੂੰ ਲੋੜ ਹੈ ਨੀ ਗੀ ਬਾਕੀ ਆਪੋ ਆਪਣੀ ਲਾਈਫ ਆ ਸਾਰਿਆਂ ਦਾ ਆਪੋ ਆਪਣਾ ਦਾਣਾ ਪਾਣੀ ਆ ਜਿਹਦਾ ਜਦੋਂ ਪੂਰਾ ਹੁੰਦਾ ਉਹਨੇ ਜਾਣਾ ਹੀ ਜਾਣਾ ਇੱਥੇ ਵੱਡੇ ਤੁਰ ਗਏ ਹਨਾ ਗੱਲ ਉਹੀ ਆਉਂਦੀ ਆ ਮੁੜ ਕੇ जितने मर्जी इकट्ठे कर लो हीरे जवाहरात मोती लेकिन एक बात याद रखना कफन पे जेब नहीं होती ਇਹਦੇ ਨਾਲ ਮੈਨੂੰ ਅੱਜ ਦੇ ਵਲੌਗ ਦੀ ਦਿਓ ਆਗਿਆ ਮੈਂ ਮਿਲਦਾ ਤੁਹਾਨੂੰ ਕੱਲ ਨੂੰ ਨਵੇਂ ਵਲੌਗ ਦੇ ਵਿੱਚ ਓਕੇ ਜੀ।